मास्टर स्टडी प्रोग्राम इन रीगा टेक्निकल यूनिवर्सिटी। रीगा टेक्निकल यूनिवर्सिटी के मास्टर कोर्स के लिए आप अप्लाई करना। सब तो पहला तो मेरी गल ये ध्यान न सुनियो कि जिन्होंने मास्टर के लिए अप्लाई करना है या बैचलर के लिए अप्लाई करना है, डेडलाइन 15 जुलाई है। इस तो पहला अप्लाई करोगे चंगे रहोगे, उस तो बाद थोड़ा केस डेफर होगा, 100% गरंटी है। दूजी चीज ये है कि मास्टर के लिए जो तुम अप्लाई करना है की मास्टर के लिए रिक्वायरमेंट है, किहड़े कैंडीडेट नू मास्टर के लिए अप्लाई करना चाहिए है, जां मास्टर के लिए आपां नू, क्योंकि जिहड़े मास्टर दे, हाँ जी, क्योंकि जिहड़े मास्टर दे कोर्स ने ओहो तुसी किसी भी टाइप का कोर्स लै सकते हो। जिवें कि देखो आपां बीटेक कर लैने, बीटेक तो बाद आपां इंडिया दे विच इत्थे एमटेक करनी होंदी। एमटेक इत्थे बहुत घट लोग करते हैं, बहुत ही घट कैंडीडेट करते, क्योंकि उन्होंने पता है कि एमटेक करके की बन जू, इत्थे की बन। बट इंडिया दे विच बीटेक, बीबीए, बीकॉम, बीएससी फलाना हरेक बंदा बैचलर कर लैंदा है। उसका रीजन होंदा है कि यार इंडिया च कुछ लग जाएंगे, इंडिया च कुछ कर लेंगे। पर इंडिया दे विच आपां नूं बैचलर डिग्री करके भी कोई जॉब मिलती है कोई 10-15 हज़ार की, उस करके आपां होंदा जी चलो हुण बाहर वाल चलीए। सो बाहर वाल जाण दा अपना ये रीजन होंदा। मैटर यह होंदा कि जे आपां नूं पहला ही माइंड च होंदा कि जी मैं बाहर जाना है, मैं गरंटी करदा तुसीं प्लस टू पास करके नाल दी नाल कहोगे जी मैं बाहर जाना, कोई परसन नहीं होगा जिहड़ा बंदा इत्थे बैचलर करके कहूगा जी मैं इत्थे मास्टर करनी। क्योंकि अपने इंडिया दे विच सिस्टम की है, बैचलर करनी, बीबीए करनी, बीकॉम करनी, बीटेक करनी ईजी है। पहला दे जमाने जिवें कि जिन्होंने 2014 च कीती सी, जिन्होंने हुण इस टाइम कंप्लीट कीतियां हुई हैं, मैं गरंटी करदा इस टाइम जिन्होंने हुण प्लस टू कीती है वह कोई भी परसन इस टाइम बैचलर कंप्लीट नहीं करेगा। वह करेगा जां उन्होंने परसेंटेज घट होणगे तां करू, ਜਾਂ ਉਹਨਾਂ ਨੂੰ ਲੱਗੂਗਾ ਜੀ ਹਜੇ ਮੈਂ ਮੈਚਿਓਰ ਨਹੀਂ ਹੈਗਾ ਜਾਂ ਪੈਸੇ ਟੇਕੇ ਕਿਸੇ ਪਾਸੋਂ ਨਹੀਂ ਆਏ ਤਾਂ ਕਰਨਗੇ। ਆਪਾਂ ਮੇਨ ਟੌਪਿਕ ਤੇ ਆਈਏ, ਆਪਾਂ ਗੱਲਾਂ ਬਹੁਤ ਹੋਰ ਦੂਜੀਆਂ ਮਾਰਨ ਲੱਗ ਜਾਂਦੇ ਹਾਂ, ਇਹਨਾਂ ਗੱਲਾਂ ਤੋਂ ਤੁਸੀਂ ਵੀ ਮੈਨੂੰ ਨਾ ਕੱਟ ਕਰਿਆ ਕਰੋ। ਹੁਣ ਮਾਸਟਰ ਦੇ ਜਿਹੜੇ ਕੋਰਸ ਨੇ, ਮਾਸਟਰ ਕਿੰਨਾ ਵਾਸਤੇ ਹੈ ਮੈਂ ਦੱਸ ਚੁੱਕਿਆ ਹਾਂ। ਮਾਸਟਰ ਆਪਾਂ ਇੰਡੀਆ ਦੇ ਵਿੱਚ ਕਰਦੇ ਹਾਂ ਐਮ ਟੈਕ, ਆਪਾਂ ਮਾਸਟਰ ਇੱਥੇ ਨਹੀਂ ਕਰਦੇ, ਆਪਾਂ ਬਾਹਰ ਜਾ ਕੇ ਮਾਸਟਰ ਕਰਦੇ ਹਾਂ। ਤੁਹਾਨੂੰ ਪਤਾ मास्टर दे जिन्हां ने बीकॉम कीती है, जिन्हां ने बीटेक कीती है, जिन्हां ने बीबीए कीती है, जिन्हां ने बीएससी कीती है, जिन्हां ने टेक्निकल दी स्टडी कीती है, ओह रीगा टेक्निकल दे विच अखां मीच के अप्लाई करन, इस चीज़ दे विच कोई भी शक नहीं। पर जिन्हां ने बीए कीती हुई है, बीए ऑफ आर्ट्स, ओह कैंडीडेट रीगा टेक्निकल दे विच ना अप्लाई करन। जिन्होंने बी एड की है वह भी रीगा टेक्निकल दे विच अप्लाई ना करन, जिन्होंने एम ए की है वह भी ना अप्लाई करन। आपां जिन्होंने एम कॉम की उन्होंने वास्ते अलग वीडियो लेके आवांगे, चैनल में सबसक्राइब करोगे तो दिखूगी। हुण मुद्दा यह है कि देखो मास्टर स्टडी प्रोग्राम इन इंग्लिश, सब तो पहला इस दे विच को बेनीफिट की है कि आपां नूं कोर्स मिल जाएंगे एविएशन ट्रांसपोर्ट, बिजनेस फाइनेंस, बिजनेस इनफॉर्मेटिक्स, कमिस्ट्री एंड कैमिकल टेक्नोलॉजी, सिविल कंस्ट्रक्शन एंड रियल एस्टेट मैनेजमेंट, सिविल इंजीनियरिंग, सिस्टम कंप्यूटर सिस्टम कंप्यूटराइज्ड, ए साइबर डिजाइन डिजिटल, ठीक है, इलेक्ट्रिकल इंजीनियरिंग, मकैनिकल इंजीनियरिंग, इस टाइप के कोर्स, प्रोडक्शन इंजीनियरिंग, मेडिकल आ गया, रेलवे के कोर्स आ गए, ठीक है, स्मार्ट पावर सिस्टम आ गया, स्मार्ट इलेक्ट्रॉनिक सिस्टम आ गया, ये सारे सिस्टम जिन्हें भी कोर्स ने सारे के सारे कोर्स सोनू अपने इतने मिल जाएंगे मास्टर के। जी मास्टर मिलेगी रीगा टेक्निकल दे विच
ਉਹ ਤੁਹਾਨੂੰ ਮਿਲੂਗੀ 1 ਤੋਂ ਲੈ ਕੇ 2 ਸਾਲ ਦੀ, 1.5 ਸਾਲ ਦੀ ਵੀ ਮਿਲਦੀ ਹੈ, 2 ਸਾਲ ਦੀ ਵੀ ਮਿਲਦੀ ਹੈ, 1 ਸਾਲ ਦੀ ਵੀ ਮਿਲਦੀ ਹੈ। ਹੁਣ ਕਈ ਇੰਟੇਕਾਂ ਦੇ ਵਿੱਚ, ਕਈ ਕੋਰਸਾਂ ਦੇ ਵਿੱਚ ਆਪਾਂ ਨੂੰ ਜਿਵੇਂ ਕਿ ਹੁਣ ਪ੍ਰੋਡਕਸ਼ਨ ਇੰਜੀਨੀਅਰਿੰਗ ਹੈ ਜਾਂ ਆਪਣਾ ਬਿਜ਼ਨਸ ਦੇ ਕੋਰਸ ਨੇ, ਇਹਨਾਂ ਵਾਸਤੇ 2-2 ਇੰਟੇਕ ਨੇ, ਕਈਆਂ ਵਾਸਤੇ 1-1 ਇੰਟੇਕ ਹੀ ਹੈ। ਸੋ ਇਹ ਚੀਜ਼ਾਂ ਵੀ ਚੈੱਕ ਕਰਨੀਆਂ ਪੈਂਦੀਆਂ। ਦੂਜੀ ਗੱਲ, ਆਪਾਂ ਨੂੰ ਫੀਸ ਵੀ ਚੈੱਕ ਕਰਨੀ ਪੈਂਦੀ ਹੈ। ਜਿਵੇਂ ਕਿ ਹੁਣ ਬਿਜ਼ਨਸ ਦੇ 2 ਕੋਰਸ ਨੇ, ਉਸਦੇ ਵਿੱਚ ਵੀ ਇੱਕ ਕੋਰਸ ਦੇ ਵਿੱਚ ਸਿਰਫ 2800 ਫੀਸ ਹੈ, ਇੱਕ ਦੇ ਵਿੱਚ 4500 ਹੈ। ਇਹ ਵੀ ਚੈੱਕ ਕਰਨਾ ਪੈਂਦਾ ਕਿ ਕਿਸ ਦੀ ਕੀ ਰਿਕੁਆਇਰਮੈਂਟ ਹੈ। ਇਹਨਾਂ ਵਾਸਤੇ ਮੈਂ ਸਪੈਸ਼ਲ ਵੀਡੀਓ ਲੈ ਕੇ ਆਊਂਗਾ ਕਿ ਕਿਹੜਾ ਕੋਰਸ ਤੁਹਾਡੇ ਲਈ ਸਭ ਤੋਂ ਬੈਸਟ ਹੈ। ਸੋ ਇਹ ਚੀਜ਼ ਧਿਆਨ ਰੱਖਿਓ ਕਿ ਸਭ ਤੋਂ ਪਹਿਲਾਂ ਤਾਂ ਆਪਣੀ ਐਪਲੀਕੇਸ਼ਨ ਫੀਸ 150 ਹਰ ਇੱਕ ਕੋਰਸ ਵਿੱਚ ਆਊਗੀ, ਚਾਹੇ ਉਹ ਬੈਚਲਰ ਹੈ ਚਾਹੇ ਉਹ ਮਾਸਟਰ ਹੈ। ਆਪਣੀ ਮਾਸਟਰ ਦੀ ਫੀਸ 3000 ਤੋਂ ਲੈ ਕੇ 4500 ਇੱਕ ਸਾਲ ਦੀ, ਠੀਕ ਹੈ। ਇਹ ਗੱਲ ਤੁਸੀਂ ਕਲੀਅਰ ਕਰ ਲਓ। ਮਾਸਟਰ ਤੁਸੀਂ ਕਿਸੇ ਵੀ ਇੰਜੀਨੀਅਰਿੰਗ ਫੀਲਡ ਵਿੱਚ ਲੈ ਸਕਦੇ ਹੋ, ਪਰ ਤੁਹਾਡੀ ਏਜ 28 ਸਾਲ ਦੀ ਹੋਵੇ ਵੈਲ ਐਂਡ ਗੁੱਡ ਹੈ। ਇਸ ਦੇ ਨਾਲ ਏਜ ਤੋਂ ਬਾਅਦ ਤੁਹਾਡੇ ਪਰਸੈਂਟੇਜ ਲਾਸਟ ਸਟੱਡੀ ਵਿੱਚੋਂ 60% ਹੋਣਗੇ ਚੱਲੂਗਾ। ਇਸ ਤੋਂ ਘੱਟ ਹੋਏ ਪਰਸੈਂਟੇਜ ਤੁਸੀਂ ਰੀਗਾ ਟੈਕਨੀਕਲ ਦੇ ਵਿੱਚ ਅਪਲਾਈ ਨਹੀਂ ਕਰ ਸਕਦੇ। ਇਸ ਦੇ ਨਾਲ ਹੋਰ ਇਨਫੋਰਮੇਸ਼ਨ ਇਹ ਦੱਸ ਸਕਦਾ, ਜਿਵੇਂ ਕਿ ਜਿਨ੍ਹਾਂ ਨੇ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਬੀਟੈਕ ਕੀਤੀ ਹੈ, ਉਹ ਕਿਹੜੇ ਕਿਹੜੇ ਕੋਰਸ ਅਪਲਾਈ ਕਰ ਸਕਦੇ ਆ ਉਸ ਦੇ ਬਾਰੇ, ਜਿਵੇਂ ਕਿ ਪ੍ਰੋਡਕਸ਼ਨ ਇੰਜੀਨੀਅਰਿੰਗ ਹੈ, ਆਟੋਮੋਬਾਈਲ ਹੋ ਗਿਆ, ਜਾਂ ਉਸਦੇ ਨਾਲ ਰੇਲਵੇ ਦੇ ਰਿਲੇਟਡ ਕੋਰਸ ਨੇ, ਉਹਨਾਂ ਦੇ ਰਿਲੇਟਡ ਮੈਂ ਅਲੱਗ ਵੀਡੀਓ ਲੈ ਕੇ ਆਊਂ। ਜਿਵੇਂ ਕਿ ਮਕੈਨੀਕਲ ਦੇ ਰਿਲੇਟਡ ਆ ਕੋਰਸ ਨੇ, ਕੰਪਿਊਟਰ ਦੇ ਰਿਲੇਟਡ ਜਿਵੇਂ ਆ ਕੋਰਸ ਨੇ, ਬਿਜ਼ਨਸ ਦੇ ਰਿਲੇਟਡ ਬੀਕੌਮ ਵਾਲੇ, BBS ਵਾਲੇ। ਤੁਸੀਂ ਸਮਝੀਏ ਮੇਰੀ ਗੱਲ, ਮੈਂ ਕੀ ਕਹਿਣਾ ਚਾਹੁੰਦਾ। ਮਤਲਬ ਕਿ ਜਿਵੇਂ ਤੁਸੀਂ BSC ਕੀਤੀ ਹੈ, BSC ਵਾਲੇ ਬੰਦੇ 2-2 ਸਟੂਡੈਂਟ ਬੰਦੇ ਨਹੀਂ ਹੈ, ਤੁਸੀਂ ਬੱਚੇ ਹੋ, BSC ਵਾਲੇ 2-2 3-3 ਕੋਰਸ ਅਪਲਾਈ ਕਰ ਸਕਦੇ। ਆਪਾਂ ਨੂੰ ਇਕੱਲੇ ਇਕੱਲੇ ਪੋਰਟਲ ਦੇ ਖੋਲ੍ਹ ਕੇ ਔਖਾ ਲੱਗਦਾ। ਮੈਂ ਕਿੰਨੇ ਚਾਰੇ ਕੋਰਸ ਲੈ ਕੇ ਆਊਂਗਾ ਵੀ ਤੁਸੀਂ ਆਹ ਕੋਰਸ ਕਰ ਸਕਦੇ ਹੋ, ਇਹਦੀ ਇੰਨੀ ਫੀਸ ਹੈ, ਇਹਦੀ ਇੰਨੀ ਫੀਸ ਹੈ, ਇਹਦੀ ਇੰਨੀ ਫੀਸ ਹੈ। ਸੋ ਇਹ ਸਾਰੇ ਮਕੈਨੀਕਲ ਦੇ ਕੋਰਸ ਨੇ, ਸੋਰੀ ਮਾਸਟਰ ਦੇ ਕੋਰਸ ਨੇ। ਮਾਸਟਰ ਦੇ ਵਿੱਚ ਤੁਸੀਂ ਇਕੱਲੀ ਯੂਨੀਵਰਸਿਟੀ ਦੀ ਇੰਟਰਵਿਊ ਕਲੀਅਰ ਕਰ ਲਓ, ਅੰਬੈਸੀ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੰਟਰਵਿਊ ਮਾਸਟਰ ਦੇ ਕੈਂਡੀਡੇਟ ਲਈ ਨਹੀਂ ਆਉਂਦੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅੰਬੈਸੀ ਫੀਸ ਵੀ ਮਾਸਟਰ ਦੇ ਲਈ ਨਹੀਂ ਲੱਗਦੀ, ਐਡੇ ਵੱਡੇ ਬੈਨੀਫਿਟ। ਦੇਖੋ ਸੁਣੋ, ਤੁਸੀਂ ਸੁਣੋ ਧਿਆਨ ਨਾਲ। ਸੋ ਇਹ ਚੀਜ਼ਾਂ ਤੁਹਾਨੂੰ ਕੌਣ ਦੱਸ ਸਕਦਾ, ਜਿਹੜਾ ਮੱਥਾ ਮਾਰ ਕੇ ਤੁਹਾਨੂੰ ਦੱਸ ਰਿਹਾ, ਮੈਂ ਤੁਹਾਡੇ ਲਈ ਦੱਸ ਰਿਹਾ। ਮੈਂ ਨਹੀਂ ਕਹਿੰਦਾ ਮੈਂ ਦੱਸ ਰਿਹਾ, ਤੁਸੀਂ ਕਹੋਗੇ ਮੈਂ ਕਹੋਗੇ ਮੈਂ ਦੱਸ ਰਿਹਾ, ਬਟ ਇਹ ਚੀਜ਼ ਦਾ ਦੱਸਣ ਦਾ ਮੋਟਿਵ ਇਹ ਹੈ ਕਿ ਗਲਤ ਏਜੰਟ ਕੋਲੇ ਨਾ ਫਸੋ, ਜਿਹੜਾ ਕਿ ਤੁਹਾਡੀ ਇਹ ਨਹੀਂ ਚੈੱਕ ਕਰਦੇ ਕਿ ਤੁਹਾਡੀ ਫੀਸ ਕਿੰਨੀ ਘੱਟ, ਕਿਹੜੇ ਕੋਰਸ ਵਿੱਚ ਅਪਲਾਈ ਕਰਨ ਦਾ ਫਾਇਦਾ, ਕਿਹੜੇ ਕੋਰਸ ਦੇ ਵਿੱਚ ਤੁਹਾਡੀ ਜਿਹੜੀ ਡਿਊਰੇਸ਼ਨ ਹੈ ਘੱਟ ਹੋਊਗੀ, ਜਾਂ ਕਿਹੜੇ ਕੋਰਸ ਦੇ ਵਿੱਚ ਤੁਹਾਡੇ ਕੋਲ ਜ਼ਿਆਦਾ ਨਮੈਰੀਕਲ ਸਿਸਟਮ ਨਾ ਹੋਊਗਾ ਜਿਹੜਾ ਤੁਸੀਂ ਕਰ ਸਕਦੇ ਹੋ। ਹੁਣ ਕਈ ਕੁਐਸਚਨ ਹੁੰਦੇ ਜੀ, ਸਰ ਮੈਂ ਮਕੈਨੀਕਲ ਦੀ ਬੀਟੈਕ ਕੀਤੀ ਹੈ, ਕੀ ਮੈਂ MBA ਕਰ ਸਕਦਾ, ਕੀ ਮੈਂ MCOM ਆਪਣੀ ਹੋ ਜਾਂਦੀ ਕੰਪਿਊਟਰ ਦੀ, ਕੀ ਮੈਂ MCA ਕਰ ਸਕਦਾ, ਤੁਸੀਂ BBA, ਤੁਸੀਂ ਕਿਸੇ ਵੀ ਤਰ੍ਹਾਂ ਦੀ ਬੈਚਲਰ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਬਜੈਕਟ ਲਿਖੇ ਹੁੰਦੇ ਆ, ਉਹਨਾਂ ਨੇ ਸਬਜੈਕਟ ਲਿਖੇ ਹੁੰਦੇ ਆ ਕਿ ਤੁਸੀਂ ਜੇ ਸਾਡੀ ਫੀਲਡ ਵਿੱਚ ਸਟੱਡੀ ਲੈਣੀ ਹੈ, ਤੁਸੀਂ ਫਾਈਨੈਂਸ ਦਾ ਮਤਲਬ ਕਿ ਕੋਰਸ ਪੜ੍ਹਿਆ ਹੋਣਾ ਜ਼ਰੂਰੀ ਹੈ, ਤੁਸੀਂ ਮਕੈਨੀਕਲ ਦੀ ਸਟੱਡੀ ਲੈਣੀ ਹੈ, ਤੁਹਾਡੇ ਕੋਲ ਆਹ ਕੋਰਸ ਪੜ੍ਹਿਆ ਹੋਣਾ ਜ਼ਰੂਰੀ ਹੈ। ਸੋ ਜੇ ਤੁਸੀਂ ਉਸਦੇ ਵਿੱਚ ਉਹ ਰਿਕੁਆਇਰਮੈਂਟ ਦੇ ਵਿੱਚ ਉਹ ਸਬਜੈਕਟ ਪੜ੍ਹੇ ਹੋਏ ਹੈ, ਤੁਹਾਨੂੰ ਸਬਜੈਕਟ ਹੈਗਾ, ਫਿਰ ਤੁਸੀਂ ਉਹ ਅਪਲਾਈ ਕਰ ਸਕਦੇ ਹੋ। ਬਾਕੀ ਰਹਿ ਗਈ ਗੱਲ MBA ਦੀ, MBA ਸਾਰੇ ਕਰ ਸਕਦੇ ਆ, ਕਿਉਂਕਿ MBA ਦਾ ਕੋਰਸ ਬਿਜ਼ਨਸ ਦੇ ਕੋਰਸ ਹੈ, ਚਾਹੇ ਉਹ ਮਕੈਨੀਕਲ ਹੈ, ਚਾਹੇ ਉਹ ਇਲੈਕਟ੍ਰੀਕਲ ਹੈ, ਚਾਹੇ ਉਹ ਫਲਾਨਾ ਵੀ ਹੈ, ਉਹ ਸਾਰਿਆਂ ਨੇ ਪੜ੍ਹੇ ਹੋਏ ਹੁੰਦੇ ਹੈ। ਅਤੇ ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇ ਤੁਸੀਂ ਜਲਦੀ ਅਪਲਾਈ ਕਰੋਗੇ ਦੈਨ ਤੁਹਾਡਾ ਇਸ ਇੰਟੇਕ ਵਿੱਚ ਹੋ ਜੂਗਾ, ਬਾਕੀ ਤੁਹਾਡੀ ਮਰਜ਼ੀ ਹੈ, ਕਰਨਾ ਤੁਸੀਂ ਆਪਣਾ ਮਨ ਦੀ ਹੈ। ਰਿਕੁਆਇਰਮੈਂਟ ਐਲੀਜੀਬਿਲਟੀ ਮੈਂ ਤੁਹਾਨੂੰ ਦੱਸਤੀ, 60% ਨੰਬਰ, ਏਜ 30 ਸਾਲ ਦੀ ਚੱਲ ਜੂਗੀ, ਸਪਾਊਸ ਕੇਸ ਲਾਤਵੀਆ ਦੇ ਵਿੱਚ ਅਕਸੈਪਟ ਨਹੀਂ ਹੈਗਾ। ਬਾਕੀ ਹੋਰ ਜਾਣਕਾਰੀ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ, ਇੱਕੋ ਵੀਡੀਓ ਵਿੱਚ ਦੱਸਾਂਗੇ ਤਾਂ ਖਿਚੜੀ 'ਚ ਹੋ ਜੂਗੀ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰਨਾ ਤੁਸੀਂ ਨਾ ਭੁੱਲਿਓ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਨੂੰ ਦੇਖਣ ਲਈ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੈ, ਕਿਸੇ ਵੀ ਤਰ੍ਹਾਂ ਦੇ ਕੋਈ ਕੁਐਸਚਨ ਕੋਈ ਪੁੱਟ ਕਰਨਾ, ਮੈਨੂੰ ਮੈਸੇਜ ਕਰੋ,
मैं 100% कहना है कि मैं हर एक मैसेज का रिप्लाई देना हूं। सो मैं मैसेज करके कह भी सकते हो जो थानू लगता है कि मैं इस रिलेटड वीडियो लेके आ। बाकी थोड़ा बहुत बहुत मैं धन्यवाद गुजारा होऊंगा जिन्होंने मेरी वीडियो लाइक शेयर एंड चैनल सबसक्राइब किया। सत श्री अकाल।